Good morning dear students and welcome to the English class. Today we are going to start lesson number 6 from your supplementary reader book. Name of the chapter is Return to Air, written by Philippa A. Pierce. So Return to Air. Title the meaning kiya first of all. Return matlab vapsi, to air hawa de vich. Hawa de vich vapsi. हुण हवा दे विच किस दी वापसी दी गल कीती गई आ, कौन हवा दे विच वापसी करदा आ और कित्थों हवा दे विच वापसी करदा आ. द पॉन्ड्स आर वेरी बिग सो दैट एट वन एंड पीपल बेथ एंड एट द अदर एंड दे फिश. हुण राइटर कह रहा आ कि पॉन्ड्स जेड़े आ वह बहुत ज़्यादा वड्डे हुंदे ने और लोग की है एक साइड ते पॉन्ड दे नहांदे ने, बेद मतलब नहाना, ते दूसरी साइड ते लोग की करते हैं फिशिंग करते हैं पॉन्ड दे विच मछलियाँ फड़ते हैं. ओल्ड मैन विद बाल्ड हेड सिट ऑन फोल्डिंग स्टूल्स एंड फिश विद रॉड्स एंड लाइन्स एंड लिटिल किड्स स्क्वीज थ्रू द रेलिंग्स एंड वेड अप इनटू द वाटर टू फिश विद नेट्स. बैल का मतलब की होंगे आ हेयरलैस गंजे जिन्हों कहने असी, ठीक है. सो कहते कि जोड़े बुढ़े आदमी है जोड़े ओल्ड मैन मतलब जो बुजुर्ग ने जिन्हां दे सिर ते बाल नहीं आ वह एक साइड ते पौंड दे एक किनारे दे उत्ते बैठ के फोल्डिंग स्टूल्स लैके उहदे उत्ते बैठ के रॉड्स दे नाल की करदे आ फिशिंग करदे आ मछलियाँ फड़दे आ. और दूसरे एंड ते पौंड ते बच्चे की करदे आ रेलिंग्स दे थ्रू हुंदे होए वाटर दे विच नैट दे नाल मछलियाँ फड़न जांदे आ. नैट की हुंदा आ मछलियाँ फड़न वाला जाल. बट द वॉटर इज मच डीपर एट आर एंड ऑफ द पौंड. जो इस स्टोरी नू नरेट कर रहा आ वह कहिंदा कि जिस साइड ते असी हैग हुंदे आ उत्थे पानी दी गहराई ज़्यादा आ पौंड दे विच एंड दैट्स वेयर वी बेद. कहिंदा कि इत्थे ही असी जा की करदे आ नहांदे आ या तैरदे आ. यू आर नॉट अलाउड टू बेद अनलैस यू कैन स्विम. आई हैव ऑलवेज बीन एबल टू स्विम. हुण नैरेटर कह रहा है कि तुसी उन्नी देर पौंड दे इस हिस्से दे विच बेद नहीं कर सकते जिनी देर तुहानू तैरना नहीं आंदा. बट आई हैव ऑलवेज बीन एबल टू स्विम. बट कहिंदा कि नैरेटर तैर मैं हमेशा तो ही की आ तैर सकदा सी मतलब उन्हूं स्विमिंग आंदी सी. दे से आई कुड स्विम बिकॉज आई एम फैट आई एम फ्लोट. हुण कहिंदा कि वह मैनू कहिंदे ने तू तैर सकदे आ क्योंकि तू फैट आ. हुण जिहड़ा नैरेटर आ गई आ फैट है हैल्दी है. एंड आई फ्लोट फ्लोट मतलब कि ईजीली जिहड़ा आ तैर सके पानी दे उत्ते. वैल आई डोंट माइंड. पर कहिंदा कि मैनू उन्हां दीआं गल्लां दा कोई भी बुरा नहीं लगता कि वह मैनू मजाक दे विच छेड़दे ने कि तू मोटा आ इस करके तैर सकदा आ. दे कॉल मी सोसेज. हुण कहिंदा कि मैनू वह सोसेज कह के बुलाते हैं. सोसेज की हुंदा आ कबाब एक मीट का मोटा जिहा पीस जिहड़ा, ठीक है, उन्हूं असी सोसेज कहने आ. दैन ओनली आई डोंट डाइव नॉट फ्रॉम द डाइविंग बोर्ड आई हैव टू टेक माई ग्लासिस ऑफ टू गो इन टू द वॉटर. कहिंदा कि सिर्फ मैं ही डाइविंग नहीं करता, नैरेटर कह रहा आ डाइविंग बोर्ड के उत्तों क्यों नहीं करता क्योंकि मैनू अपने ग्लासिस मतलब उन्होंने स्पैक्टेकल्स लगे आ स्पैक्स लगिया हुई आ तो स्विमिंग करन वास्ते उन्हों की आ जड़िया स्पैक्टेकल्स आ उतारनिया पैणगियां इस करके वो डाइविंग जिहड़ी आ नहीं करता. दैन दिस समर दे ऑल वॉन्टिड मी टू लर्न डक डाइविंग. यू आर स्विमिंग ऑन द सर्फेस ऑफ वॉटर एंड सडनली यू अप एंड योर सेल्फ जस्ट लाइक अ डक and dive down deep into the water and perhaps you swim about a bit underwater and then come up again. Hun duck diving bare dassya gaya hai. Duck diving ek diving di ek keh sakde hain apan kism hundi hai. Hun kehnda ki oh chahnde ne ki is summer main ki sikhan duck diving sikhan. Swimming ta ohnu already aundi hai but duck diving de vich kehnda ki hunda hai कि तुसी सरफेस दे उत्ते हुंदे हो ते सडनली तुसी की आ डक दी तरह नीचे नू डाइव करदे हो पानी दे विच ते बिल्कुल नीचे चले जांदे हो वाटर दे अंदर तक. फिर तुसी उपर नू फ्लोट करदे हो पानी ते उपर नू आ जांदे हो एकदम डीप अंदर जाके फिर उपर नू आ जांदे हो. जिहदा कि तुसी वीडियो क्लिप दे विच देख सकदे हो एक डक जिहड़ी आ उह की कर रही है
डाइव करी आ। इदा की जी डक डाइविंग वो जड़े नाल ने लोग चाहते ने कि वह इदा की डक डाइविंग इस समझ च सीखे। आई नो डक्स कैन डू दे सून आफ्टर दे आर बोर्न। हुण नैरेटर कह रहा आ कि डक्स जड़ियाँ आ वह अपने जन्म तो थोड़ी देर बाद ही डक डाइविंग करनी शुरू कर देंदियां आ। उन्हां वास्ते ईजी हुंदा आ क्योंकि उन्हां दी बॉडी इदा दी बनी हुंदी आ कि वह ईजीली पानी दे विच इदा डाइविंग कर सकदियां आ। इट्स डिफरेंट फॉर दैम। ये कहिंदा कि यह उन्हां वास्ते वक्री चीज़ आ क्योंकि वह अपने जन्म तो थोड़ी देर बाद ही ये सारा कुछ शुरू कर देंदियां। उन्हां वास्ते नैचुरल चीज़ हुंदी आ। हुण डक दी तरह डाइव करना इस करके इस डाइविंग का नाम डक डाइविंग पिया। ठीक है। सो उदे नाल जो हैगे ने वो चाहते ने कि सॉसेज जेड़ा आ सॉसेज हुण पता लगे ना कि बॉय नू वो कहंदे आ। नेम मैनशन नहीं आ रियल इस स्टोरी दे विच उस बच्चे का बट उन्हू सॉसेज कहंदे ने उदे नाल दे जेड़े उदे फ्रेंड्स ने। सो आई वॉज लर्निंग टू डक डाइव टू स्विम टू द बॉटम ऑफ द पॉन्ड एंड पिक अप अ ब्रिक दे थ्रोन इन एंड ब्रिंग इट अप अगेन। हुण इहदे विच हुंदा की आ ओ हुण सिखना शुरू करन लगा है सॉसेज डक डाइविंग। दैन ओ बॉटम ते जांदा आ पॉन्ड दे ते एक ब्रिक जिहड़ी आ ब्रिक की हुंदी आ इट नूं कहिंदे आ ब्रिक जिहदे नाल घर बनाए जांदे आ। ठीक है। तुसीं देख सकदे हो पिक्चर दे विच। हुण ओह कहिंदा कि ब्रिक जिहड़ी आ ओह पाणी दे विच सुट्टी आ क्योंकि उहने सिखणी आ हजे डक डाइविंग। यू प्रैक्टाइस दिस इन केस यू हैव टू रिस्क्यू एनी वन फ्रॉम ड्राउनिंग। हुण कहिंदे कि इट दे उत्ते पहला प्रैक्टिस क्यों की जाती है ताकि अगर कोई पानी दे विच डुबन लगे तुसी उन्हूं बचा सको। इस करके जिहड़ी डक डाइविंग वह सीखी जाती है। गॉन डाउन टू द बॉटम। हुण जिहड़ी इट दे नाल वह प्रैक्टिस करनी शुरू कर रहा है। ऑफकोर्स दे आर बिगर एंड हैवीअर दैन अ ब्रिक। हुण कहिंदा कि अगर कोई डुब रहा आ वह परसन की आ ब्रिक तो इन्नी भारी नहीं होंगी। वो जिहड़ा परसन अगर डुबेगा वह भार ब्रिक तो ज़्यादा होएगा। बट हुण प्रैक्टिस करन वास्ते कुछ ना कुछ तो सुटना ही है ना किसी परसन नू थोड़ी ना सुटनगे प्रैक्टिस करन वास्ते। आई सपोज यू हैव टू वर्क ऑन ब्रिक्स एंड दैन ग्रैजुअली वर्क अप टू पीपल। कहिंदा कि जदों प्रैक्टिस करनी शुरू करनी आ फिर ब्रिक्स के उत्तों ही शुरू करनी पैंदी है। जिहड़ी डायरैक्टली आ वो परसन के उत्ते तुसी प्रैक्टिस शुरू नहीं कर सकते। द स्विमिंग इंस्ट्रक्टर सैड सॉसेज आई एम गोइंग टू थ्रो द ब्रिक। स्विमिंग इंस्ट्रक्टर जड़ा आ स्विमिंग इंस्ट्रक्टर कौन हुंदा जिहड़ा कि इंस्ट्रक्ट करता है स्विमिंग करन वास्ते। हुण उह सॉसेज नूं कह रहा है कि मैं ब्रिक सुट्टन लगा आ पानी दे विच। इट वॉज़ अ ब्रिक विद अ बिट ऑफ ओल्ड वाइट फ्लैनल राउंड इट। हुण कहिंदा कि जिहड़ी ब्रिक सी उहदे उत्ते वाइट फ्लैनल एक कपड़े की टाइप हुंदी आ। फ्लैनल एक कपड़ा हुंदा आ वाइट कलर दा सीगा ओल्ड उनू ब्रिक दे आले दुआले लपेटा गया। क्यों लपेटा गया? टू मेक इट शो अप अंडर वॉटर ताकि पानी दे विच वो देख सके क्योंकि पानी दे विच की हुंदा है पानी दे विच तुसी चंगी तरह देख नहीं सकते हो। वाइट कलर दा कपड़ा इस करके ही उहदे उत्ते आले दुआले लगाया गया ताकि उहदा जिहड़ा आ विजिबिलिटी हो सके पानी दे विच। सॉसेज आई एम गोइंग टू थ्रो इट गो आफ्टर इट एंड गैट इट बिफोर इट रीचेज द बॉटम एंड इन द मड और यूल गैट इट। हुण कहिंदा इंस्ट्रक्टर ने उन्हू कहा कि मैं सुट्टन लगा हाँ पानी दे विच ब्रिक ते तू जा ते बॉटम तक जाण तो पहला पहला ही इस इट नू वापस कढ के लै के आ। वह कहिंदा कि मड दे विच मिक्स होण तो गुआचन तो पहला जड़े आ इस ब्रिक नू तू वापस लै के आ। हुण इंस्ट्रक्टर उन्हू कह रहा है ही हैड मेड एवरी वन कम आउट ऑफ द वॉटर टू गिव मी अ चांस दे वर स्टैंडिंग एंड वॉचिंग। हुण इंस्ट्रक्टर ने सारे इन्हों बाहर कढ दिता जिन्हें भी पानी दे विच पॉन्ड दे विच स्विमिंग कर रहे सी क्योंकि वह हुण सॉसेज नू चांस देना चाहता आ कि वह डक डाइविंग जाके सीखे। आई हैड रिमूवड माई ग्लासिस। हुण सॉसेज नू पानी दे विच जाना है तो अपनी ग्लासिस उतारने पैणगे उहदे जिहड़े स्पैक्स ने। सो आई कुड ओनली सी द ब्लर्ड फिगर्स। उन्होंने अपने जो स्पैक्टिकल्स ला दित्तियां ग्लासिस ला दित्ते आ तो उन्हों की आ ब्लर हुणे फिगर्स दिख रही उन्हों धुंधला धुंधला नज़र आ रहा ब्लर हुंदा आ धुंधला। ठीक है। आई कुड हेयर दैम टॉकिंग एंड लाफिंग। वह कहिंदा कि मैं उन्होंने गल्लां करदे हुए तो हसदे हुए हुण सुन सकदा आ उन्हां दे चेहरे मैनू साफ नज़र नहीं आ रहे। बट देयर वॉजंट अ साउंड इन द वॉटर एक्सैप्ट द साउंड मेड बाय मी। हुण कहिंदा पानी दे विच
ਪਾਣੀ ਦੇ ਵਿੱਚ ਹੁਣ ਉਹ ਜਾਣ ਨੂੰ ਰੈਡੀ ਆ, ਚਲਾ ਗਿਆ। ਕਹਿੰਦਾ ਕਿ ਪਾਣੀ ਦੇ ਵਿੱਚ ਮੈਨੂੰ ਹੁਣ ਕੋਈ ਆਵਾਜ਼ ਨਹੀਂ ਸੁਣਾਈ ਦੇ ਰਹੀ, ਸਿਰਫ਼ ਅਤੇ ਸਿਰਫ਼ ਜਿਹੜੀ ਆ ਮੈਨੂੰ ਆਪਣੇ ਹੀ ਪਾਣੀ ਦੇ ਵਿੱਚ ਜਦੋਂ ਹੱਥ ਪੈਰ ਮਾਰਿਆ ਆ ਉਹਦੀ ਹੀ ਆਵਾਜ਼ ਉਹਨੂੰ ਸੁਣਾਈ ਦੇ ਰਹੀ ਆ, ਹੋਰ ਕੋਈ ਆਵਾਜ਼ ਉਹਨੂੰ ਸੁਣ ਨਹੀਂ ਰਹੀ। ਐਂਡ ਦੈਨ ਆਈ ਸੋ ਦ ਬ੍ਰਿਕ ਗੋ ਓਵਰ ਮਾਈ ਹੈਡ ਐਂਡ ਦੇਅਰ ਵੋਲ ਸਪਲੈਸ਼ ਐਜ਼ ਇਟ ਵੈਂਟ ਇਨ ਟੂ ਦ ਵਾਟਰ। I thought I can't do it. My legs won't move fast. They feel just flabby. It's different for ducks. ਹੁਣ ਸੋਸਿਜ ਕਹਿ ਰਿਹਾ ਆ ਕਿ ਫਿਰ ਮੈਂ ਦੇਖਿਆ ਕਿ ਜਿਹੜੀ ਇੱਟਾਂ ਮੇਰੇ ਸਿਰ ਦੇ ਉੱਤੋਂ ਦੀ ਜਿਹੜੀ ਆ ਪਾਣੀ ਦੇ ਵਿੱਚ ਗਈ ਆ, ਨੀਚੇ ਨੂੰ ਜਾਣੀ ਸ਼ੁਰੂ ਹੋ ਗਈ, ਪਾਣੀ ਦੇ ਵਿੱਚ ਸੁੱਟ ਦਿੱਤੀ ਆ ਇੰਸਟਰਕਟਰ ਨੇ ਜਿਹੜੀ ਇੱਟ ਹੈ। ਦੈਨ ਉਹ ਕਹਿ ਰਿਹਾ ਕਿ ਮੈਨੂੰ ਇਹ ਫੀਲ ਹੋਇਆ ਸੀ ਕਿ ਮੈਂ ਨਹੀਂ ਕਰ ਪਾਵਾਂਗਾ ਡਕ ਡਾਈਵਿੰਗ, ਮੈਂ ਨਹੀਂ ਕਰ ਪਾਵਾਂਗਾ। ਅਤੇ ਮੇਰੀਆਂ ਜਿਹੜੀਆਂ ਲੈਗਸ ਸੀ ਉਹ ਕਹਿੰਦਾ ਸੀ ਫਲੈਬੀ, ਮਤਲਬ ਫੈਟ ਹੈਵੀ ਲੱਗ ਰਹੀਆਂ ਸੀ ਮੈਨੂੰ, ਬਹੁਤ ਜ਼ਿਆਦਾ ਹੈਵੀ ਹੋ ਗਈਆਂ ਸੀ ਮੇਰੀਆਂ ਲੈਗਸ। ਕਿਉਂਕਿ ਦੇਖੋ ਜਦੋਂ ਪਾਣੀ ਦੇ ਵਿੱਚ ਕੋਈ ਜਾਂਦਾ ਹੈ ਸਵਿਮਿੰਗ ਕਰਨ ਅਤੇ ਉਹਦੀ ਜਿਹੜੀ ਬੋਡੀ ਹੁੰਦੀ ਹੈ ਖਾਸ ਕਰਕੇ ਲੈਗਸ ਜਿਹੜੀਆਂ ਹੁੰਦੀਆਂ ਅਤੇ ਉਹ ਕੀ ਆ ਹੈਵੀ ਹੋ ਜਾਂਦੀਆਂ ਆ, ਹੈਵੀਨੈਸ ਆ ਜਾਂਦੀ ਆ ਪਾਣੀ ਦੇ ਵਿੱਚ ਜਾ ਕੇ। ਸੋ ਉਹਦੀਆਂ ਲੈਗਸ ਵੀ ਉਹਨੂੰ ਹੈਵੀ ਲੱਗ ਰਹੀਆਂ ਆ, ਔਰ ਉਹਦੀ ਬੋਡੀ ਵੀ ਹੈਵੀ ਆ ਔਲਰੇਡੀ ਕਿਉਂਕਿ ਉਹ ਫੈਟ ਹੈ, ਠੀਕ ਹੈ। ਸੋ ਉਹ ਕਹਿੰਦਾ ਕਿ ਇਹ ਸਾਰਾ ਕੁਛ ਡਕਸ ਵਾਸਤੇ ਡਿਫਰੈਂਟ ਆ। ਉਹ ਇਹੀ ਸੋਚਿਆ ਕਿ ਵੀ ਡਕਸ ਜਿਹੜੀਆਂ ਆ ਉਹ ਈਜ਼ੀਲੀ ਕਰ ਲੈਂਦੀਆਂ, ਉਹਨਾਂ ਦੀ ਬੋਡੀ ਇੱਦਾਂ ਦੀ ਹੁੰਦੀ ਆ ਕਿ ਉਹ ਡਾਈਵਿੰਗ ਕਰ ਲੈਂਦੀਆਂ ਆ ਇੱਦਾਂ। ਬਟ ਵਾਈਲ ਆਈ ਵਾਜ਼ ਥਿੰਕਿੰਗ ਦਿਸ ਆਈ ਹੈਡ ਟੇਕਨ ਅ ਡੀਪ ਬ੍ਰੀਥ ਐਂਡ ਦੈਨ ਮਾਈ ਹੈਡ ਰੀਅਲੀ ਵੈਂਟ ਡਾਊਨ ਐਂਡ ਮਾਈ ਲੈਗਸ ਵੈਂਟ ਅਪ ਇਨ ਦਾ ਪਿਓਰ। ਹੁਣ ਕਹਿੰਦਾ ਕਿ ਜਦੋਂ ਮੈਂ ਇਹ ਸਾਰਾ ਕੁਛ ਸੋਚ ਰਿਹਾ ਸੀ ਕਿ ਮੈਂ ਨਹੀਂ ਕਰ ਪਾਵਾਂਗਾ, ਡਕਸ ਵਾਸਤੇ ਬਹੁਤ ਈਜ਼ੀ ਹੁੰਦਾ ਆ, ਅਤੇ ਫਿਰ ਕਹਿੰਦਾ ਕਿ ਮੈਂ ਇੱਕ ਗਹਿਰਾ ਸਾਹ ਲਿਆ, ਦੈਨ ਮੈਂ ਮੇਰਾ ਜਿਹੜਾ ਸਿਰ ਸੀ ਮੈਂ ਉਹ ਨੀਚੇ ਪਾਣੀ ਦੇ ਵਿੱਚ ਡੁਬੋਇਆ ਅਤੇ ਮੇਰੀਆਂ ਜਿਹੜੀਆਂ ਲੈਗਸ ਸੀ ਉਹ ਉੱਪਰ ਹਵਾ ਦੇ ਵਿੱਚ ਸੀ। ਹੁਣ ਜਿੱਦਾਂ ਕਿ ਤੁਸੀਂ ਇਸ ਇਮੇਜ ਦੇ ਵਿੱਚ ਦੇਖ ਸਕਦੇ ਹੋ ਕਿ ਉਹਦਾ ਹੁਣ ਸਿਰ ਨੀਚੇ ਆ ਔਰ ਜਿਹੜੀਆਂ ਉਹਦੀਆਂ ਲੈਗਸ ਆ ਔਰ ਉਹ ਉੱਪਰ ਨੂੰ ਆ। ਆਈ ਕੁਡ ਫੀਲ ਦੈਮ ਦੇਅਰ ਜਸਟ ਏਅਰ ਅਰਾਊਂਡ ਦੈਮ। ਹੁਣ ਕਹਿੰਦਾ ਕਿ ਮੈਂ ਆਪਣੀਆਂ ਲੈਗਸ ਨੂੰ ਫੀਲ ਕਰ ਸਕਦਾ ਹਾਂ ਕਿ ਆਲੇ ਦੁਆਲੇ ਉਹਨਾਂ ਦੇ ਕੀ ਆ, ਏਅਰ ਆ, ਠੀਕ ਹੈ, ਹਵਾ ਆ। ਐਂਡ ਦੈਨ ਦੇਅਰ ਵਾਜ਼ ਵਾਟਰ ਅਰਾਊਂਡ ਦੈਮ। ਫਿਰ ਹੌਲੀ ਹੌਲੀ ਉਹ ਪਾਣੀ ਦੇ ਵਿੱਚ ਅੰਦਰ ਚਲਾ ਗਿਆ ਅਤੇ ਹੌਲੀ ਹੌਲੀ ਜਿਹੜੀਆਂ ਲੈਗਸ ਆ ਉਹਨਾਂ ਦੇ ਆਲੇ ਦੁਆਲੇ ਵੀ ਕੀ ਆ, ਪਾਣੀ ਆ ਗਿਆ। ਬਿਕੋਜ਼ ਆਈ ਵਾਜ਼ ਗੋਇੰਗ ਡਾਊਨ ਇਨ ਟੂ ਦਾ ਵਾਟਰ, ਕਿਉਂਕਿ ਉਹ ਹੁਣ ਨੀਚੇ ਪਾਣੀ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਉਹਨੇ ਬ੍ਰਿਕ ਨੂੰ ਲੈਣ ਵਾਸਤੇ। ਆਫਟਰ ਆਲ ਰਾਈਟ ਡਾਊਨ ਇਨ ਟੂ ਦਾ ਵਾਟਰ ਸਟਰੇਟ ਡਾਊਨ। ਫਿਰ ਕਹਿੰਦਾ ਮੈਂ ਨੀਚੇ ਹੀ ਨੀਚੇ ਪਾਣੀ ਦੇ ਵਿੱਚ ਹੁਣ ਜਾ ਰਿਹਾ ਹਾਂ, ਬਿਲਕੁਲ ਨੀਚੇ। ਐਟ ਫਸਟ ਮਾਈ ਆਈਜ਼ ਵਰ ਸ਼ਟ। ਪਹਿਲਾਂ ਕਹਿੰਦਾ ਮੇਰੀਆਂ ਅੱਖਾਂ ਜਿਹੜੀਆਂ ਬੰਦ ਸੀ। ਆਈ ਫੋਸਡ ਮਾਈ ਆਈਲਿਡਸ ਅਪ ਅਗੇਨਸਟ ਵਾਟਰ ਟੂ ਸੀ। ਕਹਿੰਦਾ ਮੈਂ ਆਪਣੀਆਂ ਆਈਲਿਡਸ ਕੀ ਹੁੰਦੀਆਂ, ਅੱਖਾਂ ਦੀਆਂ ਜਿਹੜੀਆਂ ਪਲਕਾਂ ਹੁੰਦੀਆਂ ਨੇ, ਉਹ ਕਹਿੰਦਾ ਕਿ ਮੈਂ ਆਪਣੀਆਂ ਆਈਲਿਡਸ ਨੂੰ ਫੋਰਸਫੁਲੀ ਕੀ ਆ ਜ਼ੋਰ ਲਾ ਕੇ ਖੋਲ੍ਹਿਆ। ਬਿਕੋਜ਼ ਆਲਦੋ ਆਈ ਕਾਂਟ ਸੀ ਮੱਚ ਵਿਦਆਊਟ ਮਾਈ ਗਲਾਸਿਸ, ਹੁਣ ਉਹ ਵਿਦਆਊਟ ਗਲਾਸਿਸ ਵੀ ਨਹੀਂ ਦੇਖ ਸਕਦਾ। ਆਈ ਡੋਂਟ ਬਿਲੀਵ ਐਨੀ ਵਨ ਕੈਨ ਸੀ ਮੱਚ ਅੰਡਰ ਵਾਟਰ। ਉਹ ਕਹਿੰਦਾ ਕਿ ਮੈਂ ਤਾਂ ਗਲਾਸਿਸ ਤੋਂ ਵਿਦਆਊਟ ਵੀ ਨਹੀਂ ਦੇਖ ਸਕਦਾ ਅਤੇ ਪਾਣੀ ਦੇ ਵਿੱਚ ਉੱਦਾਂ ਵੀ ਕੋਈ ਵੀ ਕਲੀਅਰਲੀ ਨਹੀਂ ਦੇਖ ਸਕਦਾ, ਕਿਉਂਕਿ ਪਾਣੀ ਦੇ ਵਿੱਚ ਜਾ ਕੇ ਜਿਹੜਾ ਪਾਣੀ ਦਾ ਫੋਰਸ ਹੁੰਦਾ ਆ ਉਹੀ ਅੱਖਾਂ ਨੂੰ ਖੋਲ੍ਹਣ ਨਹੀਂ ਦਿੰਦਾ। ਸੋ ਦ ਵਾਟਰ ਵਾਜ਼ ਲਾਈਕ ਅ ਥਿਕ ਗ੍ਰੀਨ ਬਰਾਊਨ ਲੈਮਨੇਟ ਵਿਦ ਸਮ ਫਿਸ਼ ਮੂਵਿੰਗ ਅਰਾਊਂਡ। ਹੁਣ ਉਹ ਨੀਚੇ ਡਿਸਕ੍ਰਾਈਬ ਕਰ ਰਿਹਾ ਕਿ ਪੌਂਡ ਦੇ ਵਿੱਚ ਕਿੱਦਾਂ ਦਾ ਪਾਣੀ ਆ ਔਰ ਜਾਂ ਫਿਰ ਸਰਫੇਸ ਕੀ ਵਗੈਰਾ ਕਿੱਦਾਂ ਦਾ ਆ। ਉਹ ਕਹਿੰਦਾ ਕਿ ਹੁਣ ਜਿਹੜਾ ਪਾਣੀ ਹੈ ਨਾ ਉਹ ਥਿਕ ਗ੍ਰੀਨ ਸੀ, ਦੈਨ ਥਿਕ ਗ੍ਰੀਨ ਤੋਂ ਬਰਾਊਨ ਲੈਮਨੇਡ। ਲੈਮਨੇਡ ਕੀ ਹੁੰਦੀ, ਇੱਕ ਨਿੰਬੂ ਤੋਂ ਬਣੀ ਹੋਈ ਇੱਕ ਡਰਿੰਕ ਹੁੰਦੀ ਹੈ, ਠੀਕ ਹੈ। ਉਹ ਕਹਿੰਦਾ ਕਿ ਬਰਾਊਨ ਲੈਮਨੇਡ ਦੀ ਤਰ੍ਹਾਂ ਹੁਣ ਨਜ਼ਰ ਆ ਰਿਹਾ ਗ੍ਰੀਨ ਤੋਂ ਵਿਦ ਸਮ ਫਿਸ਼ ਮੂਵਿੰਗ ਅਰਾਊਂਡ, ਅਤੇ ਉੱਥੇ ਆਲੇ ਦੁਆਲੇ ਫਿਸ਼ਿਸ ਵੀ ਮੂਵ ਕਰ ਰਹੀਆਂ ਨੇ ਪੌਂਡ ਦੇ ਵਿੱਚ। ਆਈ ਕੁਡ ਸੀ ਸਮ ਵਾਈਟਿਸ਼ ਗਲਿਮਰ। ਗਲਿਮਰ ਹੁੰਦਾ ਹੈ ਵੀਕ ਅਨਸਟੇਡੀ ਲਾਈਟ, ਬੜੀ ਹੀ ਵੀਕ ਜੀ ਲਾਈਟ। ਦੈਟ ਮਸਟ ਬੀ ਦ ਫਲੈਨਰ ਰਾਊਂਡ ਦ ਬ੍ਰਿਕ, ਇਟ ਵਾਜ਼ ਅਹੈਡ ਆਫ ਮੀ। ਉਹ ਕਹਿੰਦਾ ਕਿ ਹੁਣ ਉਹ ਜਿਹੜੀ ਲਾਈਟ ਦਿਖ ਰਹੀ ਸੀ ਵਾਈਟਿਸ਼ ਜਿਹੀ, ਉਹ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਫਲੈਨਰ ਹੋਣਾ ਆ ਜਿਹੜਾ ਬ੍ਰਿਕ ਦੇ ਆਲੇ ਦੁਆਲੇ ਲਪੇਟਿਆ ਸੀਗਾ। ਹੁਣ ਬ੍ਰਿਕ ਦੇ ਆਲੇ ਦੁਆਲੇ ਇੱਕ ਕੱਪੜਾ ਲਪੇਟਿਆ ਸੀ ਨਾ ਇੰਸਟਰਕਟਰ ਨੇ ਵਾਈਟ ਕਲਰ ਦਾ, ਉਹਨੂੰ ਹੁਣ ਉਹ ਵਾਈਟਿਸ਼ ਜਿਹੜਾ ਗਲਿਮਰ ਆ ਉਹ ਇੱਟ ਦੇ ਆਲੇ ਦੁਆਲੇ ਲਪੇਟਿਆ ਹੋਇਆ ਵਾਈਟ ਕੱਪੜਾ ਲੱਗ ਰਿਹਾ ਆ। ਫੇਡਿੰਗ ਅਵੇ ਇਨ ਟੂ ਦਾ ਲੋ ਵਾਟਰ ਐਜ਼ ਆਈ ਮੂਵਡ ਆਫਟਰ ਇੱਟ। ਅਤੇ ਉਹ ਜਿਹੜੀ ਹੁਣ ਬ੍ਰਿਕ ਆ ਉਹ ਕਹਿ ਰਿਹਾ, ਹੁਣ ਬ੍ਰਿਕ ਸਮਝ ਰਿਹਾ ਨਾ ਹੁਣ ਜਿਹੜੀ ਵਾਈਟਿਸ਼ ਗਲਿਮਰ ਆ, ਹੁਣ ਉਹਨੂੰ ਫੋਲੋ ਕਰ ਰਿਹਾ ਜਿੱਦਾਂ ਨੂੰ ਉਹ ਜਾ ਰਹੀ ਆ ਉੱਧਰ ਨੂੰ ਹੀ ਉਹਦੇ ਪਿੱਛੇ ਪਿੱਛੇ ਜਾ ਰਿਹਾ ਆ। ਡਾਊਨ ਵੀ ਵੈਂਟ ਐਂਡ ਦ ਲੈਮਨੇਡ ਲੁੱਕ ਕੁਆਇਟ ਵੈਂਟ ਅਵੇ ਐਂਡ ਬਿਕੇਮ ਜਸਟ ਅ ਡਾਰਕ ਬਲੈਕਿਸ਼ ਬਰਾਊਨ।
ਹੁਣ ਉਹ ਕਹਿੰਦਾ ਕਿ ਨੀਚੇ ਹੀ ਨੀਚੇ ਅਸੀਂ ਜਾ ਰਹੇ ਹਾਂ, ਅਸੀਂ ਮਤਲਬ ਇੱਕ ਸੋਸੇਜ ਔਰ ਇੱਕ ਜਿਹੜੀ ਇੱਟ ਜਿਹਦੇ ਪਿੱਛੇ ਪਿੱਛੇ ਉਹ ਜਾ ਰਿਹਾ ਆ ਜਿਹਨੂੰ ਉਹਨੇ ਲੈ ਕੇ ਆਉਣਾ ਆ ਬਾਹਰ। ਅਤੇ ਉਹ ਕਹਿੰਦਾ ਕਿ ਹੁਣ ਪਹਿਲਾਂ ਪਾਣੀ ਦਾ ਕਲਰ ਗ੍ਰੀਨ ਤੋਂ ਬਰਾਊਨ ਲੈਮਨੇਡ ਹੋਇਆ, ਹੁਣ ਬਰਾਊਨ ਤੋਂ ਡਾਰਕ ਬਲੈਕ ਹੋ ਗਿਆ, ਮਤਲਬ ਕਿ ਉਹ ਨੀਚੇ ਸਰਫੇਸ 'ਤੇ ਚਲਾ ਗਿਆ ਆ ਬਿਲਕੁਲ। ਦ ਬ੍ਰਿਕ ਲੁੱਕ ਡਿਫਰੈਂਟ ਫਰੋਮ ਹੇਅਰ, ਕਹਿੰਦਾ ਕਿ ਇੱਥੋਂ ਬ੍ਰਿਕ ਜਿਹੜੀ ਉਹ ਬੜੀ ਹੀ ਡਿਫਰੈਂਟ ਨਜ਼ਰ ਆ ਰਹੀ ਆ। ਮੇ ਬੀ ਦ ਫਲੈਨਲ ਹੈਡ ਕਮ ਔਫ, ਕਹਿੰਦਾ ਕਿ ਸ਼ਾਇਦ ਜਿਹੜਾ ਉਹਦੇ ਉੱਤੇ ਕੱਪੜਾ ਸੀ ਉਹ ਉੱਤਰ ਗਿਆ ਹੈ ਇੱਟ ਦੇ ਉੱਤੋਂ ਦੀ। ਇਟ ਹੈਡ ਸੈਟਲ ਰਾਈਟ ਇਨ ਟੂ ਦ ਮੱਡ, ਹੁਣ ਜਿਹੜੀ ਬ੍ਰਿਕ ਹੈ ਉਹ ਕੀ ਆ ਮੱਡ ਦੇ ਵਿੱਚ ਧੱਸ ਚੁੱਕੀ ਆ। ਦੇਰ ਵਾਜ ਓਨਲੀ ਵਨ ਕੋਰਨਰ ਲੈਫਟ ਸਟਿਕਿੰਗ ਅਪ, ਆਈ ਡਗ ਇਨ ਟੂ ਦ ਮੱਡ ਵਿਦ ਮਾਈ ਫਿੰਗਰਸ ਐਂਡ ਗੋਟ ਹੋਲਡ ਆਫ ਦ ਥਿੰਗ ਐਂਡ ਦੈਨ ਆਈ ਡਿਡਨਟ ਥਿੰਕ ਆਫ ਐਨੀਥਿੰਗ ਐਕਸੈਪਟ ਗੈਟਿੰਗ ਅਪ ਅਗੇਨ ਵਿਦ ਇਟ ਇਨ ਟੂ ਏਅਰ। ਹੁਣ ਕਹਿੰਦਾ ਕਿ ਜਿਹੜਾ ਇੱਕ ਹੀ ਹਿੱਸਾ ਆ ਇੱਟ ਦਾ ਉਹ ਬਾਹਰ ਨਜ਼ਰ ਆ ਰਿਹਾ ਸੀ, ਬਾਕੀ ਜਿਹੜਾ ਆ ਮੱਡ ਦੇ ਵਿੱਚ ਚਿੱਕੜ ਦੇ ਵਿੱਚ ਜਾ ਕੇ ਧੱਸ ਗਿਆ ਸੀਗਾ। ਅਤੇ ਉਹ ਕਹਿੰਦਾ ਕਿ ਮੈਂ ਆਪਣੇ ਹੱਥਾਂ ਦੇ ਨਾਲ ਹੁਣ ਫਿੰਗਰਸ ਦੇ ਨਾਲ ਜਿਹੜੀ ਮੱਡ ਪਿੱਛੇ ਕਰਕੇ ਹੁਣ ਉਸ ਇੱਟ ਨੂੰ ਬਾਹਰ ਕੱਢਿਆ, ਕੁਛ ਵੀ ਸੋਚ ਨਹੀਂ ਸਕਦਾ ਉਹ। ਅਤੇ ਉਸ ਇੱਟ ਨੂੰ ਲੈ ਕੇ ਬਾਹਰ ਹਵਾ ਦੇ ਵਿੱਚ ਆਉਣਾ ਉਹਨੇ ਸ਼ੁਰੂ ਕਰ ਦਿੱਤਾ, ਦੁਬਾਰਾ ਹਵਾ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਟੱਚਿੰਗ ਦ ਬੋਟਮ ਲਾਈਕ ਦੈਟ ਹੈਡ ਸਟਰਡ ਅਪ ਦ ਮੱਡ, ਸੋ ਆਈ ਬਿਗੇਨ ਟੂ ਗੋ ਅਪ ਥਰੂ ਅ ਕਲਾਊਡ ਆਫ ਇਟ, ਆਈ ਫੈਲਟ ਆਈ ਵੁੱਡ ਗੈਟ ਲੋਸਟ। ਹੁਣ ਉਹ ਕਹਿੰਦਾ ਕਿ ਬੋਟਮ ਨੂੰ ਜਦੋਂ ਮੈਂ ਟੱਚ ਕੀਤਾ ਨਾ ਉਸ ਇੱਟ ਨੂੰ ਕੱਢਣ ਵਾਸਤੇ, ਇੱਦਾਂ ਲੱਗ ਰਿਹਾ ਸੀਗਾ ਕਿ ਬਹੁਤ ਜ਼ਿਆਦਾ ਉੱਥੇ ਕੀ ਆ ਮੱਡ ਹੈ। ਔਰ ਕਹਿੰਦਾ ਕਿ ਮੈਂ ਉਹਨੂੰ ਉਂਗਲੀ ਦੇ ਨਾਲ ਫਟਾਫਟ ਉਹਨਾਂ ਨੂੰ ਸਾਫ਼ ਕੀਤਾ ਮੱਡ ਨੂੰ, ਉੱਥੋਂ ਇੱਟ ਕੱਢੀ ਅਤੇ ਫਟਾਫਟ ਬਾਹਰ ਆਉਣ ਦੀ ਉੱਥੋਂ ਪਾਣੀ ਤੋਂ ਕੋਸ਼ਿਸ਼ ਕੀਤੀ। ਆਈ ਫੈਲਟ ਆਈ ਵੁੱਡ ਗੈਟ ਲੋਸਟ, ਉਹ ਕਹਿੰਦਾ ਕਿ ਮੈਨੂੰ ਲੱਗਿਆ ਕਿ ਮੈਂ ਗਵਾਚ ਜਾਵਾਂਗਾ। ਪਰਹੈਪਸ ਆਈ ਹੈਡ ਸਵਮ ਅੰਡਰ ਵਾਟਰ ਟੂ ਫਾਰ, ਪਰਹੈਪਸ ਆਈ ਵੁੱਡ ਬੀ ਡ੍ਰਿਫਟਿਡ ਟੂਵਰਡਸ ਅ ਪਲੇਸ ਵੇਅਰ ਪੀਪਲ ਵਰ ਫਿਸ਼ਿੰਗ ਐਂਡ ਗੈਟ ਅ ਫਿਸ਼ ਹੁੱਕ ਕੌਟ ਇਨ ਟੂ ਦ ਫਲੈਸ਼ ਆਫ ਮਾਈ ਚੀਕ। ਹੁਣ ਕਹਿੰਦਾ ਕਿ ਮੈਨੂੰ ਲੱਗਿਆ ਕਿ ਮੈਂ ਹੁਣ ਤੈਰਦਾ ਤੈਰਦਾ ਪੌਂਡ ਦੇ ਉਸ ਹਿੱਸੇ 'ਤੇ ਚੱਲ ਜਾਵਾਂਗਾ ਜਿੱਥੇ ਲੋਕ ਫਿਸ਼ਿੰਗ ਕਰਦੇ ਆ ਫਿਸ਼ਿੰਗ ਰੋਡ ਦੇ ਨਾਲ। ਹੁਣ ਕਹਿੰਦਾ ਕਿ ਜਿਹੜੀ ਫਿਸ਼ਿੰਗ ਰੋਡ ਦੇ ਉੱਤੇ ਜਿਹੜੀ ਹੁੱਕ ਲੱਗੀ ਹੁੰਦੀ ਹੈ ਨਾ, ਤੁਸੀਂ ਜਿੱਦਾਂ ਪਿਕਚਰ ਦੇ ਵਿੱਚ ਦੇਖ ਸਕਦੇ ਹੋ ਫਿਸ਼ਿੰਗ ਰੋਡ ਹੈ ਇਹ, ਇਹਦੇ ਅੱਗੇ ਆ ਜਿਹੜੀ ਨੋਕੀਲੀ ਜਿਹੀ ਹੁੱਕ ਲੱਗੀ ਹੋਈ ਆ, ਤਿੱਖੀ ਹੁੰਦੀ ਆ ਮਛਲੀ ਨੂੰ ਪਕੜਨ ਵਾਸਤੇ। ਉਹ ਕਹਿੰਦਾ ਕਿ ਮੈਨੂੰ ਲੱਗ ਰਿਹਾ ਸੀ, ਮੈਨੂੰ ਡਰ ਲੱਗ ਰਿਹਾ ਸੀ ਕਿ ਇਹ ਜਿਹੜੀ ਹੁੱਕ ਆ ਨਾ ਉਹ ਮੇਰੀ ਗੱਲ ਚੀਕੀ ਹੁੰਦੀ ਗੱਲ, ਕਹਿੰਦਾ ਮੇਰੀ ਗੱਲ ਦੇ ਵਿੱਚ ਆ ਕੇ ਫਸ ਜਾਊਗੀ ਔਰ ਮੇਰਾ ਜਿਹੜਾ ਮਾਸ ਦਾ ਹਿੱਸਾ ਉਹੀ ਨੋਚ ਲੈਣਗੇ। ਕਿਉਂਕਿ ਜਦੋਂ ਫਿਸ਼ ਰੋਡ ਦੇ ਵਿੱਚ ਫਿਸ਼ ਫਸ ਜਾਂਦੀ ਉਹ ਹੈਵੀ ਹੋ ਜਾਂਦੀ ਆ, ਅਤੇ ਜਿਹਨੇ ਫਿਸ਼ ਰੋਡ ਪਾਣੀ 'ਚ ਸੁੱਟੀ ਹੁੰਦੀ ਉਹਨੂੰ ਖਿੱਚਦਾ ਆ ਫਿਰ, ਠੀਕ ਹੈ। ਉਹ ਕਹਿੰਦਾ ਕਿ ਮੈਨੂੰ ਇੱਦਾਂ ਲੱਗ ਰਿਹਾ ਕਿ ਮੈਂ ਕਦੀ ਵੀ ਹੁਣ ਵਾਪਸ ਹਵਾ ਦੇ ਵਿੱਚ ਨਹੀਂ ਆ ਸਕਾਂਗਾ, ਮਤਲਬ ਕਿ ਮੈਂ ਪਾਣੀ ਦੇ ਵਿੱਚੋਂ ਬਾਹਰ ਮੈਨੂੰ ਲੱਗ ਰਿਹਾ ਕਿ ਮੈਂ ਨਹੀਂ ਆ ਪਾਵਾਂਗਾ ਕਦੇ ਵੀ, ਹੁਣ ਉਹਨੂੰ ਇਹੀ ਲੱਗ ਰਿਹਾ ਆ। ਆਈ ਵਾਜ ਕੁਆਇਟ ਅਫਰੇਡ ਆਲਦੋ ਆਈ ਵਾਜ ਗੋਇੰਗ ਅਪ ਕੁਆਇਟ ਕੁਇਕਲੀ ਐਂਡ ਵਾਟਰ ਵਾਜ ਆਲਰੇਡੀ ਚੇਂਜਿੰਗ ਫਰੋਮ ਬਰਾਊਨ ਬਲੈਕ ਟੂ ਗ੍ਰੀਨ ਬਰਾਊਨ ਐਂਡ ਦੈਨ ਟੂ ਬ੍ਰਾਈਟ ਲੈਮੋਨੇਟ। ਉਹ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਡਰਿਆ ਹੋਇਆ ਸੀ, ਪਰ ਕਹਿੰਦਾ ਕਿ ਮੈਂ ਬਹੁਤ ਤੇਜ਼ੀ ਦੇ ਨਾਲ ਜਿਹੜਾ ਆ ਬਾਹਰ ਆਉਣਾ ਸ਼ੁਰੂ ਕਰ ਰਿਹਾ ਸੀ, ਹੁਣ ਜਿਹੜਾ ਪਾਣੀ ਦਾ ਕਲਰ ਆ ਫਿਰ ਚੇਂਜ ਹੋਣਾ ਸ਼ੁਰੂ ਹੋ ਗਿਆ, ਬਰਾਊਨ ਬਲੈਕ ਟੂ ਗ੍ਰੀਨ ਹੋ ਗਿਆ, ਦੈਨ ਬਰਾਊਨ ਤੋਂ ਫਿਰ ਬ੍ਰਾਈਟ ਲੈਮਨੇਟ ਹੋ ਗਿਆ, ਦੈਨ ਆਈ ਕੁੱਡ ਸੀ ਦਾ ਸਨ ਸ਼ਾਈਨਿੰਗ ਥਰੂ ਦਾ ਵਾਟਰ। ਹੁਣ ਕਹਿੰਦਾ ਕਿ ਮੈਨੂੰ ਜਿਹੜੀਆਂ ਸੂਰਜ ਦੀਆਂ ਕਿਰਨਾਂ ਵੀ ਮਹਿਸੂਸ ਹੋ ਰਹੀਆਂ। ਆਈ ਵਾਜ਼ ਗੈਟਿੰਗ ਨੀਅਰ ਦਾ ਸਰਫੇਸ, ਹੁਣ ਉਹ ਸਰਫੇਸ ਦੇ ਬਿਲਕੁਲ ਕੋਲ ਪਹੁੰਚ ਰਿਹਾ ਸੀ, ਕਿਨਾਰੇ ਦੇ ਕੋਲ ਪਹੁੰਚ ਰਿਹਾ ਸੀਗਾ। ਆਈ ਵਾਜ਼ ਮੂਵਿੰਗ ਟੂ ਸਲੋਲੀ, ਮੈਂ ਕਹਿੰਦਾ ਬਹੁਤ ਸਲੋਲੀ ਸਲੋਲੀ ਮੂਵ ਕਰ ਰਿਹਾ ਸੀ। ਆਈ ਨਿਊ ਆਈ ਵੁੱਡ ਨੈਵਰ ਰੀਚ ਦਾ ਏਅਰ ਅਗੇਨ ਇਨ ਟਾਈਮ। ਉਹ ਕਹਿੰਦਾ ਕਿ ਮੈਨੂੰ ਇਹੀ ਮੈਨੂੰ ਪਤਾ ਸੀਗਾ ਕਿ ਮੈਂ ਟਾਈਮ 'ਤੇ ਪਾਣੀ ਤੋਂ ਬਾਹਰ ਨਹੀਂ ਪਹੁੰਚ ਪਾਵਾਂਗਾ, ਨੈਵਰ ਦਾ ਏਅਰ ਅਗੇਨ, ਕਦੀ ਵੀ ਹਵਾ ਦੇ ਵਿੱਚ ਮੈਂ ਵਾਪਸ ਨਹੀਂ ਆ ਪਾਵਾਂਗਾ। Then suddenly I was at the surface, I had exploded back from the water into the air for a while, I couldn't think of anything and I couldn't do anything except let out the old breath I had been holding and take a couple of fresh quick ones and hold the brick. Now sausage keh reha ya ki suddenly main ki kita ਸਰਫੇਸ ਦੇ ਉੱਤੇ ਐਕਸਪਲੋਡਡ ਹੁੰਦਾ ਜਲਦੀ ਜਲਦੀ ਬਾਹਰ ਰਹਿਣਾ ਕੇਮ ਅਪ, ਠੀਕ ਹੈ, ਬੈਕ ਫਰੋਮ ਦਾ ਵਾਟਰ, ਜਲਦੀ ਉਹ ਪਾਣੀ ਤੋਂ ਬਾਹਰ ਆ ਗਿਆ ਆ, ਫਿਰ ਮਤਲਬ ਕਿ ਉਹ ਸਰਫੇਸ ਦੇ ਉੱਤੇ ਪਹੁੰਚ ਗਿਆ ਆ। ਦੈਨ ਉਹ ਕੁਛ ਨਹੀਂ ਸੋਚ ਸਕਦਾ ਹੁਣ, ਸਰਫੇਸ 'ਤੇ ਆ ਗਿਆ, ਕੁਛ ਨਹੀਂ ਕਰ ਸਕਿਆ, ਬਸ ਕੀ ਕਰ ਰਿਹਾ ਸੀ, ਜਿਹੜੀ ਪੁਰਾਣੀ ਉਹਨੇ ਸਾਹ ਆਪਣਾ ਰੋਕ ਕੇ ਰੱਖਿਆ ਸੀ ਉਹਨੂੰ ਉਹਨੇ ਬਾਹਰ ਕੱਢਿਆ, ਅਤੇ ਜਿਹੜੀ ਫਰੈਸ਼ ਜਿਹੜੀ ਹਵਾ ਸੀ ਸਰਫੇਸ ਦੇ ਉੱਤੇ ਉਹਨੂੰ ਉਹ ਲੈ ਰਿਹਾ ਸੀ।
ਅਤੇ ਉਹਨੇ ਆਪਣੇ ਹੱਥ ਦੇ ਵਿੱਚ ਜਿਹੜੀ ਬ੍ਰਿਕ ਸੀ ਉਹ ਫੜੀ ਹੋਈ ਸੀਗੀ। ਪੌਂਡ ਵਾਟਰ ਵਾਸ ਟ੍ਰਿਕਲਿੰਗ ਇਨਸਾਈਡ ਮਾਈ ਨੋਜ਼ ਐਂਡ ਇਨ ਟੂ ਮਾਈ ਮਾਊਥ ਵਿਚ ਆਈ ਹੇਟ ਬਟ ਦੇਅਰ ਵਾਸ ਏਅਰ ਆਲ ਅਰਾਊਂਡ ਐਂਡ ਅਵਵ ਫੋਰ ਮੀ ਟੂ ਬਰੀਦ ਐਂਡ ਟੂ ਲਿਵ। ਕਹਿੰਦਾ ਕਿ ਜਿਹੜਾ ਪੌਂਡ ਦਾ ਵਾਟਰ ਹੁੰਦਾ ਬਹੁਤ ਹੀ ਜ਼ਿਆਦਾ ਟ੍ਰਿਕਲਿੰਗ ਸੀ ਅਤੇ ਮੇਰੇ ਨੱਕ ਦੇ ਵਿੱਚ ਫਲੋ ਕਰ ਰਿਹਾ ਸੀ ਔਰ ਮੇਰੇ ਮਾਊਥ ਦੇ ਵਿੱਚ ਫਲੋ ਕਰ ਰਿਹਾ ਸੀ। ਇਹ ਚੀਜ਼ ਤੋਂ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਸੀ। ਹੁਣ ਉਹਦੇ ਆਲੇ ਦੁਆਲੇ ਕੀ ਆ? ਹਵਾ ਆ ਜਿਹਦੇ ਵਿੱਚ ਉਹ ਸਾਹ ਲੈ ਸਕਦਾ ਹੈ ਅਤੇ ਜਿੰਦਾ ਰਹਿ ਸਕਦਾ ਆ। ਆਈ ਮਾਈਟ ਲਿਵ ਟੂ ਬੀ 100 ਨਾਓ। ਹੁਣ ਉਹ ਸੋਚ ਰਿਹਾ ਕਿ ਹੁਣ ਸ਼ਾਇਦ ਮੈਂ 100 ਸਾਲ ਤੱਕ ਜੀਵਾਂਗਾ ਐਂਡ ਕੀਪ ਅ ਸਵੀਟ ਸ਼ੋਪ ਆਫ ਮਾਈ ਓਨ ਅਤੇ ਮੈਂ ਆਪਣੀ ਇੱਕ ਮਿਠਾਈ ਦੀ ਦੁਕਾਨ ਵੀ ਖੋਲ੍ਹਾਂਗਾ ਐਂਡ ਵੋਕ ਔਨ ਦ ਮੂਨ ਅਤੇ ਚੰਦਰਮਾ ਦੇ ਉੱਤੇ ਵੀ ਜਾਵਾਂਗਾ ਐਂਡ ਬਰੀਡ ਮੈਸਟਿਵਸ ਐਂਡ ਰਿਸਕਿਊ ਸਮਵਨ ਫਰੋਮ ਡਰਾਊਨਿੰਗ ਐਂਡ ਬੀ ਅਵਾਰਡਡ ਅ ਮੈਡਲ ਫੋਰ ਇਟ ਐਂਡ ਬੀ ਇੰਟਰਵਿਊਡ ਔਨ ਟੀ ਵੀ। ਹੁਣ ਉਹ ਕਹਿੰਦਾ ਕਿ ਮੈਂ ਕੀ ਕਰਾਂਗਾ ਫਿਰ ਬਰੀਡ ਮੈਸਟਿਵਸ। ਮੈਸਟਿਵਸ ਕੀ ਹੁੰਦੇ ਆ? ਇੱਕ ਡੋਗ ਦੀ ਇੱਕ ਟਾਈਪ ਹੁੰਦੀ ਆ। ਕਹਿੰਦਾ ਕਿ ਮੈਂ ਮੈਸਟਿਵਸ ਨੂੰ ਵੀ ਪਾਲਾਂਗਾ ਔਰ ਕਿਸੇ ਨੂੰ ਡੁੱਬਣ ਤੋਂ ਵੀ ਬਚਾ ਸਕਾਂਗਾ ਅਤੇ ਇਹਦੇ ਬਦਲੇ ਸ਼ਾਇਦ ਕਹਿੰਦਾ ਕਿ ਮੈਨੂੰ ਮੈਡਲ ਵੀ ਮਿਲੇ ਅਤੇ ਮੇਰਾ ਟੀ ਵੀ ਦੇ ਉੱਤੇ ਇੰਟਰਵਿਊ ਵੀ ਲਿਆ ਜਾਵੇ। ਹੁਣ ਜਦੋਂ ਸਰਫੇਸ ਦੇ ਉੱਤੇ ਆ ਗਿਆ ਆ ਦੈਨ ਉਹ ਸਾਰਾ ਕੁਛ ਇਮੈਜਿਨ ਕਰ ਰਿਹਾ ਆ। ਐਂਡ ਦੈਨ ਆਈ ਨੋਟਿਸ ਦੇ ਵਰ ਸ਼ਾਊਟਿੰਗ ਫਰੋਮ ਦਾ ਬੈਂਕ ਦੇ ਵਰ ਚੇਅਰਿੰਗ ਐਂਡ ਸ਼ਾਊਟਿੰਗ ਸੌਸੇਜ ਸੌਸੇਜ ਦ ਇੰਸਟਰਕਟਰ ਵਾਸ ਸੇਇੰਗ ਵਿਦ ਹਿਸ ਹੈਂਡ ਰਾਊਂਡ ਹਿਸ ਮਾਊਥ ਵਾਟ ਔਨ ਅਰਥ ਹੈਵ ਯੂ ਗੋਟ ਦੇਅਰ ਸੌਸੇਜ। ਹੁਣ ਕਹਿੰਦਾ ਕਿ ਜਦੋਂ ਮੈਂ ਬਾਹਰ ਆ ਗਿਆ ਸਾਰਿਆਂ ਨੇ ਮੈਨੂੰ ਦੇਖਿਆ, ਜਿਹੜੇ ਉਹਦੇ ਫੈਨਸ ਖੜ੍ਹੇ ਸੀ ਪੌਂਡ ਦੇ ਉੱਤੇ, ਇੰਸਟਰਕਟਰ ਖੜ੍ਹਾ ਸੀਗਾ ਪੌਂਡ ਦੇ ਉੱਤੇ, ਉਹ ਕਹਿੰਦੇ ਕਿ ਸਾਰੇ ਕੀ ਸੀਗੇ ਚੇਅਰਿੰਗ ਕਰ ਰਹੇ ਸੀਗੇ ਔਰ ਸ਼ਾਊਟ ਕਰ ਰਹੇ ਸੀ, ਮੇਰਾ ਨਾਮ ਲੈ ਰਹੇ ਸੀ, ਸੌਸੇਜ ਸੌਸੇਜ ਕਹਿ ਰਹੇ ਸੀਗੇ। ਅਤੇ ਕਹਿੰਦਾ ਕਿ ਇੰਸਟਰਕਟਰ ਨੇ ਆਪਣੇ ਮੂੰਹ ਦੇ ਉੱਤੇ ਹੱਥ ਰੱਖ ਕੇ ਕਿਹਾ ਕਿ ਤੂੰ ਕੀ ਲੈ ਕੇ ਆਇਆ ਆ ਅਰਥ ਦੇ ਵਿੱਚੋਂ ਸੌਸੇਜ। ਸੋ ਦੈਨ ਆਈ ਰਿਅਲਾਈਜ਼ ਆਈ ਹੈਡ ਕਮ ਆਲਮੋਸਟ ਐਟ ਦਾ ਅਦਰ ਐਂਡ ਆਫ ਦਾ ਪੌਂਡ। ਉਹਨਾਂ ਦੀ ਆਵਾਜ਼ ਸੁਣ ਕੇ ਉਹਨੂੰ ਪਤਾ ਲੱਗਿਆ ਕਿ ਉਹ ਕੀ ਆ ਪੌਂਡ ਦੇ ਦੂਸਰੇ ਹਿੱਸੇ ਦੇ ਉੱਤੇ ਪਹੁੰਚ ਚੁੱਕਾ ਸੀ। ਆਈ ਟਰਨ ਰਾਊਂਡ ਐਂਡ ਸਵੈਮ ਟੂ ਦਾ ਬੈਂਕ ਦੇ ਗੇਵ ਮੀ ਮਾਈ ਗਲਾਸਿਸ ਟੂ ਸੀ ਵਟ ਆਈ ਹੈਡ ਬਰੋਡ ਅਪ ਫਰੋਮ ਦਾ ਬੋਟਮ। ਹੁਣ ਉਹ ਕਹਿੰਦਾ ਕਿ ਮੈਂ ਟਰਨ ਕੀਤਾ ਫਿਰ ਜਿੱਧਰੋਂ ਉਹਨਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ ਉੱਧਰ ਨੂੰ ਸਵਿਮਿੰਗ ਕਰਕੇ ਗਿਆ, ਬੈਂਕ ਦੇ ਉੱਤੇ ਪਹੁੰਚ ਗਿਆ, ਕਿਨਾਰੇ ਦੇ ਉੱਤੇ ਪਹੁੰਚ ਗਿਆ ਪੌਂਡ ਦੇ, ਅਤੇ ਉਹਨਾਂ ਨੇ ਮੈਨੂੰ ਰਿਸਪੈਕਟਸ ਦਿੱਤੀਆਂ ਮੈਨੂੰ ਅਤੇ ਮੈਂ ਦੇਖਣ ਵਾਸਤੇ ਕਿ ਮੈਂ ਕੀ ਲੈ ਕੇ ਆਇਆ ਬੋਟਮ ਤੋਂ ਮੈਂ ਦੇਖਾਂ ਬਿਕੋਜ਼ ਇਟ ਵਾਜ਼ਨਟ ਅ ਬ੍ਰਿਕ। ਉਹ ਕਹਿੰਦਾ ਕਿ ਇੱਟ ਨਹੀਂ ਸੀ ਜਿਹੜੀ ਮੈਂ ਲੈ ਕੇ ਆਇਆ ਸੀ, ਹੁਣ ਤਾਂ ਉਹ ਇੱਟ ਸਮਝ ਕੇ ਲੈ ਕੇ ਆਇਆ ਸੀ ਨਾ, ਇੱਟ ਹੀ ਲੈਣ ਗਿਆ ਸੀ ਉਹ। ਸੇਮ ਸਾਈਜ਼ ਬਟ ਆ ਟਿਨ, ਕਹਿੰਦਾ ਕੀ ਸੀ ਸੇਮ ਸਾਈਜ਼ ਸੀ ਉਸ ਚੀਜ਼ ਦਾ ਜਿਹੜੀ ਮੈਂ ਲੈ ਕੇ ਆਇਆ ਸੀਗਾ, ਇੱਟ ਦੇ ਸਾਈਜ਼ ਦੀ ਹੀ ਸੀ ਬਟ ਕੀ ਸੀ ਉਹ ਇੱਟ ਨਹੀਂ ਸੀ, ਇੱਕ ਟਿਨ ਸੀ, ਟਿਨ ਬੋਕਸ ਸੀਗਾ। An old tin box with no paint left on it and all brown black slime from the bottom of the pond. Hona kehnda ki eh jehda tin si ede utte paint nahi siga, paint eda uttar chukya siga, brown black slime de naal bharya hoya siga, te it was heavy as brick because it was full of mud. Ede vich mud bhari hoyi si is karke hi eh ki si heavy ho gaya siga. Nothing but mud. ਹੋਰ ਕੁਛ ਨਹੀਂ ਸੀ ਕਹਿੰਦਾ ਇਹਦੇ ਵਿੱਚ, ਮੱਡ ਸੀ। ਇਟ ਮਸਟ ਹੈਵ ਬੀਨ ਦੇਅਰ ਫੋਰ ਈਅਰਸ, ਕਹਿੰਦਾ ਕਿ ਕਾਫ਼ੀ ਸਾਲਾਂ ਤੋਂ ਇਹ ਟਿਨ ਜਿਹੜਾ ਆ ਉੱਥੇ ਹੀ ਪਾਣੀ ਦੇ ਵਿੱਚ ਪਿਆ ਹੋਣਾ ਆ, ਇਸ ਕਰਕੇ ਇੰਨਾ ਇਹਦੇ ਉੱਤੇ ਸਲਾਈਮ ਵੀ ਸੀ ਔਰ ਇਹਦੇ ਵਿੱਚ ਮੱਡ ਵੀ ਸੀ। ਆਈ ਹੈਵ ਕਲੀਨ ਦਾ ਟਿਨ ਅਪ ਐਂਡ ਕੈਪਟ ਇਟ ਔਨ ਦਾ ਮੈਂਟਲ ਪੀਸ ਐਟ ਹੋਮ ਵਿਦ ਮਾਈ ਕੋਇਨ ਕਲੈਕਸ਼ਨ ਇਨ ਇਟ। ਹੁਣ ਕਹਿੰਦਾ ਕਿ ਮੈਂ ਉਸ ਟਿਨ ਬੋਕਸ ਨੂੰ ਕਲੀਨ ਕੀਤਾ, ਉਹਨੂੰ ਸੁੱਤਿਆ ਨਹੀਂ, ਉਹਨੇ ਘਰ ਲੈ ਕੇ ਗਿਆ ਮੈਂਟਲ ਪੀਸ। ਮੈਂਟਲ ਪੀਸ ਕੀ ਹੁੰਦਾ? ਅੰਗੀਠੀ। ਉਹਦੇ ਉੱਤੇ ਰੱਖਿਆ ਅਤੇ ਉਹਦੇ ਵਿੱਚ ਉਹਨੇ ਆਪਣੀ ਕੋਇਨ ਕਲੈਕਸ਼ਨ ਸਿੱਕੇ ਜਿਹੜੇ ਸੀਗੇ ਉਹਦੇ ਵਿੱਚ ਜਮ੍ਹਾਂ ਕਰਕੇ ਜਿਹੜੇ ਉਹਨੇ ਰੱਖੇ ਸੀ ਉਹਦੇ ਵਿੱਚ ਟਿਨ ਬੋਕਸ ਦੇ ਵਿੱਚ ਰੱਖ ਦਿੱਤੇ। ਆਈ ਹੈਡ ਟੂ ਡਕ ਡਾਈਵ ਲੇਟਰ ਫੋਰ ਅਨਦਰ ਬ੍ਰਿਕ, ਕਹਿੰਦਾ ਕਿ ਇਸ ਤੋਂ ਬਾਅਦ ਮੈਨੂੰ ਦੁਬਾਰਾ ਡਕ ਡਾਈਵ ਕਰਨੀ ਪਈ ਬ੍ਰਿਕ ਲਿਆਉਣ ਵਾਸਤੇ ਐਂਡ ਆਈ ਗੋਟ ਇਟ ਆਲ ਰਾਈਟ। ਅਤੇ ਕਹਿੰਦਾ ਕਿ ਮੈਂ ਬੜੀ ਈਜ਼ੀਲੀ ਹੁਣ ਦੁਬਾਰਾ ਜਦੋਂ ਡਕ ਡਾਈਵਿੰਗ ਕਰਨ ਗਿਆ ਅਤੇ ਲੈ ਵੀ ਆਇਆ ਇੱਟ ਨੂੰ ਵਿਦਆਊਟ ਬੀਂਗ ਫਰਾਈਟਨਡ ਐਟ ਆਲ, ਕਹਿੰਦਾ ਕਿ ਮੈਨੂੰ ਬਿਲਕੁਲ ਵੀ ਡਰ ਨਹੀਂ ਲੱਗਿਆ, ਫਰਾਈਟਨ ਮਤਲਬ ਡਰਨਾ। ਆਈ ਸ਼ੈਲ ਕੀਪ ਦ ਟਿਨ ਐਜ ਲੌਂਗ ਐਜ ਆਈ ਲਿਵ ਐਂਡ ਆਈ ਮਾਈਟ ਲਿਵ ਟੂ ਬੀ 100। ਉਹ ਕਹਿੰਦਾ ਕਿ ਹੁਣ ਇਸ ਟਿਨ ਬੋਕਸ ਨੂੰ ਜਿਹੜੀ ਕਿ ਉਹ ਪਹਿਲੀ ਅਟੈਂਪਟ ਦੇ ਵਿੱਚ ਲੈ ਕੇ ਆਇਆ ਸੀ, ਮੈਂ ਕਹਿੰਦਾ ਕਿ ਜਿੰਨੀ ਦੇਰ ਮੇਰੀ ਜ਼ਿੰਦਗੀ ਆ, ਜਿੰਨੀ ਦੇਰ ਮੈਂ ਜੀਵਾਂਗਾ, ਉਨੀ ਦੇਰ ਇਸ ਨੂੰ ਆਪਣੇ ਕੋਲ ਰੱਖਾਂਗਾ ਅਤੇ ਸ਼ਾਇਦ ਮੈਂ ਹੁਣ ਕਹਿੰਦਾ 100 ਈਅਰਸ ਤੱਕ ਜੀਵਾਂਗਾ। ਠੀਕ ਹੈ ਸਟੂਡੈਂਟਸ।
ਸੋ ਸਟੂਡੈਂਟਸ ਇਸ ਲੈਸਨ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਆ ਕਿ ਅਗਰ ਇੱਕ ਵਾਰ 'ਚ ਨਾਕਾਮਯਾਬੀ ਮਿਲ ਜਾਵੇ, ਠੀਕ ਹੈ, ਉਹਦੇ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਆ, ਹੌਸਲਾ ਨਹੀਂ ਹਾਰਨਾ ਚਾਹੀਦਾ, ਦੁਬਾਰਾ ਟਰਾਈ ਕਰਨਾ ਚਾਹੀਦਾ। ਕਿਸੇ ਚੀਜ਼ ਨੂੰ ਲੈ ਕੇ ਹੋ ਸਕਦਾ ਹੈ ਕਿ ਡਰ ਲੱਗੇ, ਪਰ ਡਰ ਉਦੋਂ ਹੀ ਨਿਕਲਦਾ ਜਦੋਂ ਅਸੀਂ ਉਸ ਚੀਜ਼ ਨੂੰ ਟਰਾਈ ਕਰਦੇ ਹਾਂ। ਜਿੰਨੀ ਦੇਰ ਅਸੀਂ ਟਰਾਈ ਨਹੀਂ ਕਰਾਂਗੇ, ਡਰਦੇ ਹੀ ਰਵਾਂਗੇ ਅਤੇ ਉਸ ਕੰਮ ਨੂੰ ਕਦੀ ਵੀ ਕਰ ਨਹੀਂ ਸਕਾਂਗੇ, ਠੀਕ ਹੈ। ਸੋ ਸਾਨੂੰ ਕੀ ਆ, ਹਮੇਸ਼ਾ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਆ। ਔਰ ਪਹਿਲੇ ਅਟੈਂਪਟ ਦੇ ਵਿੱਚ ਵੀ ਉਹਨੂੰ ਇੱਕ ਮੈਮੋਰੇਬਲ ਜੀ ਚੀਜ਼ ਮਿਲੀ ਆ ਜਿਹਨੂੰ ਉਹਨੇ ਯੂਜ਼ ਕੀਤਾ, ਯੂਟੀਲਾਈਜ਼ ਕੀਤਾ ਸੌਸੇਜ ਨੇ। ਸੋ ਵਿਦ ਦਿਸ ਵੀ ਕਮ ਟੂ ਐਨ ਐਂਡ ਆਫ ਆਰ ਚੈਪਟਰ ਸਟੂਡੈਂਟਸ। ਨੈਕਸਟ ਵੀਕ ਵੀ ਵਿਲ ਡਿਸਕਸ ਅਨਦਰ ਚੈਪਟਰ। ਟਿਲ ਦੈਨ ਥੈਂਕ ਯੂ। ਟਿਲ ਦੈਨ ਟੇਕ ਕੇਅਰ ਆਫ ਯੂਅਰ ਸੈਲਫਸ, ਕੀਪ ਲਰਨਿੰਗ। ਥੈਂਕ ਯੂ।